दोस्तों, मैं अमरजोत सिंह बोल रहा हूँ। अज 5 तरीक हो गई है जून दी। तुहानू पता है कि स्पाउस वीजा, स्पाउस वीजा इंटरव्यू, स्पाउस वीजा असैसमेंट, स्पाउस वीजा चैलेंज, स्पाउस वीजा एप्लीकेशन के बारे असी बहुत फोकस नाल काम करते हैं। तो साडा जिहड़ा मेजोरिटी ऑफ बिजनेस इस वक्त मैरिज वीजा एंड स्पाउस वीजा ही है। स्पाउस वीजा इंटरव्यू की तैयारी असं करवाने तो अज गल करते हैं सिमरन नाल, जिन्हां दी इंटरव्यू हो चुकी है 3 तो 4 दिन पहला, शायद पिछले हफ्ते। तो उन्हों तो फीडबैक करते हैं, पता कि भी किमें हुई है इंटरव्यू, की कुछ सवाल उन्होंने पूछे गए हैं। तो फिर आओ पता करते हैं कि भी साड़ी ट्रेनिंग कोई काम कर भी रही है नहीं है क्या, या उन्होंने इंप्रूवमेंट करने की लड़ है। सिमरन, थैंक यू फॉर कमिंग एंड कोऑपरेटिंग। कितों बोलते हो इस वक्त, कि शहर से हो? सत श्रीकाल सर, मैं राजस्थान तो बोल रही हूँ, श्रीगंगानगर तो। जी, गुड गुड। की सी केस तुहाडा, थोड़ा जिहा दसोगे? तुहाडा जिहड़ा मैरिज स्पॉन्सरशिप है ना, तुहाडे हस्बैंड ने तुहानू पीआर लई स्पॉन्सर कीता है शायद मैरिज बेस ते, करेक्ट? हां जी सर, हां जी। अच्छा, दसोगे की कुछ होया, किस तरह होया, वीजा ऑफिसर ने किस तरह तुहाडा जिहड़ा वो असैसमेंट कीता? हां जी सर, सब तो पहला तो जिहड़ा इंटरप्रेटर साडे नाल ही सीगे एंटर कीते ऑफिस च। उस तो बाद सर जिदा ऑफिसर ने सानू इंट्रोड्यूस किया, दसा कि मैं थोड़ा इंटरव्यू ले रहा है ना, उनका नाम दसा। दैन फिर उन्होंने ये भी सानू नाल दसा कि अगर तुसी कुछ भी गलत या मतलब हाइड करोगे साडे तो, गलत इनफॉरमेशन दोगे कोई भी, या थोड़े हसबेंड दे ते थोड़े क्वेश्चन अगर सेम ना हो आंसर, तो असं थोड़ा कंफ्यूज भी कर सकते हैं। मैं मतलब ओके कहती रही, मतलब स्माइल ना, ताकि क्योंकि आप ना सही जवाब देने से। मैं क्या सर कोई गल नहीं। फिर उस तो बाद जिदा असि हले चेयर से बैठे नहीं सी, उदो भी उन्होंने सानू पासपोर्ट वगैरह कहता कि सानू पहला तुसी शो करो। पासपोर्ट शो किया, उस तो बाद उन्होंने नाल दे नाल पूछ लिया मैंने कि मतलब कैनेडा कौन रहते हैं थोड़े। मैं क्या सर सच मेरे हसबेंड रहते हैं। उन्होंने फिर उस तो बाद दिन मैंने कहा कि चलो बैठो तुसी। फिर मैं बैठी चेयर ते, फिर उन्होंने कहा कि थोड़ी जिदा फर्स्ट जो मीटिंग हुई सी ते वो किता हुई हसबेंड नाल, ते मैं उन्होंने जिदा दसिया कि इस तरह करके मेरी साडा कॉन्टैक्ट होया किसी ने दसिया सी, एक दूजे ने असि नंबर एक्सचेंज किए। फिर उन्होंने मेरे तो पूछा कि थोड़ी फिर कितना टाइम गल हुई, थोड़ी फर्स्ट फिर गलबात हुई। फिर मैंने उन्होंने टाइम दसी कि साढ़े अद्धा घंटा गल हुई। फिर क्या उन्होंने कि तुसी फोन किया सी उन्होंने कि उन्होंने फोन पहला फोन किया सी। मैं क्या नहीं सर, मैं ही किया सी फोन। फिर वो कहते कि चलो, फिर वो कहते चलो मैं डिटेल च दसो, चुप करके बैठ गए। फिर वो मतलब मैं बोल रही सी तो वो मतलब आपके कंप्यूटर च सब टाइप कर रहे थे। मैं उन्होंने पूरी डिटेल दसी जो जो साडे विच गलबात हुई सी। वो दसी के फिर उस तो बाद फिर उन्होंने उदा मैंने पूछा कि अच्छा थोड़े हसबेंड फिर कैनेडा फर्स्ट फर्स्ट टाइम थोनू मिलन जदों आए, कि डेट नु आए सी, ये नाल कौन कौन सी, थोड़े नाल कौन कौन सी। फिर मैं उन्होंने दसा कि उन्होंने फैमिली सी, मेरे नाल मेरे ब्रदर सीगे। फिर उन्होंने पूछा कि थोड़ी जिहड़ी फर्स्ट मीटिंग किन्नी देर चली सी। मैं क्या सर असी घंटा आपसी गलबात कीती सी, बैठे सी, चाह कॉफी पीता सी। फिर कहिंदे अच्छा फिर उस तो बाद तुसी कदों मिले दोबारा सैकंड मीटिंग। फिर वह भी मैं दस्या कि मतलब जो साडी सैकंड मीटिंग है वह साडी बठिंडे हुई सी। उन्होंने कहा कि बठिंडा क्यों चूज किया तुसी, मतलब ना तो थोड़ा है ना शहर है ते ना ही थोड़े हसबेंड का बठिंडा। मैं क्या सर वो साडे की है कि मिड च पैंदा सी, क्योंकि मेरे जो इन-लॉज है वो काफी मतलब जो मेरा शहर है उस तो काफी दूर पैंदा है, ते असीं फिर बठिंडा चूज किया कि उत्थे असीं नाले मिलदे हां गलबात फर्स्ट टाइम असीं करदे हां फैमिली, क्योंकि असीं तां मिले लई सी बट मेरी मम्मा वगैरह नहीं आई सी फर्स्ट मीटिंग च। असीं फिर सैकंड मीटिंग च सबनों इनवॉल्व किया, 2 घंटे बैठे। फिर असीं थोड़ी बहुत शॉपिंग भी की। फिर उन्होंने पूछा कि जो शॉपिंग कीतियां तुसीं तुहाडे कोल रिसिप्ट हैगियां उन्हां दियां? मैं क्या हाँ जी। उन्होंने देखिया नहीं, बस पूछा सी हैगियां। मैं क्या हाँ जी सर हैगियां। फिर उन्होंने पूछा कि फिर उन्होंने दोबारा पूछा कि ये दसो कि शॉपिंग करते टाइम थोड़े इनलॉज की फैमिली च कौन कौन सी परसन, मतलब पूरा दसो। फिर मैं उन्होंने दसा कि मम्मी डैडी जी ते हसबेंड सी, फिर मतलब थोड़े चो कौन सी थोड़ी फैमिली चो। फिर मैं वो भी दसा कि चलो उन्होंने फिर उ
ਠੀਕ ਹੈ ਮਤਲਬ ਓਕੇ ਕਰਦੇ ਰਹੇ ਸੁਣਦੇ ਰਹੇ ਆਰਾਮ ਨਾਲ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਪੁੱਛਿਆ ਕਿ ਤੁਹਾਡੇ ਹਸਬੈਂਡ ਜਦੋਂ ਕੈਨੇਡਾ ਰਹਿ ਰਹੇ ਆ ਕੌਣ ਕੌਣ ਰਹਿ ਰਹੇ ਆ ਤੁਹਾਡੇ ਫੈਮਿਲੀ ਹਸਬੈਂਡ ਦੀ ਫੈਮਿਲੀ ਚੋਂ ਫਿਰ ਮੈਂ ਦੱਸਿਆ ਉਹਨਾਂ ਨੂੰ ਕਿ ਇਨ ਲੋਜ਼ ਤੇ ਉਹ ਮੇਰੇ ਬ੍ਰਦਰ ਇਨ ਲੋ ਤੇ ਭਾਬੀ ਜੀ ਬੱਚੇ ਉਹਨਾਂ ਦੇ ਰਹਿ ਰਹੇ ਆ ਤੇ ਉਹਨਾਂ ਨੇ ਫਿਰ ਪੁੱਛਿਆ ਕਿ ਤੁਹਾਡੇ ਉਹਨਾਂ ਨਾਲ ਕਦੇ ਗੱਲਬਾਤ ਹੋਈ ਮੈਂ ਕਿਹਾ ਹਾਂਜੀ ਸਰ ਸਾਡੀ ਵਟਸਐਪ ਤੇ ਕਾਲ ਹੁੰਦੀ ਰਹਿੰਦੀ ਆ ਉਹ ਕਹਿੰਦੇ ਵਟਸਐਪ ਕਾਲ ਹੁੰਦੀ ਹੈ ਜਾਂ ਵੀਡੀਓ ਕਾਲ ਵੀ ਹੁੰਦੀ ਹੈ ਮੈਂ ਕਿਹਾ ਨਹੀਂ ਸਰ ਵੀਡੀਓ ਕਾਲ ਵੀ ਹੁੰਦੀ ਹੈ ਤੇ ਵਟਸਐਪ ਕਾਲ ਵੀ ਹੁੰਦੀ ਹੈ ਤੇ ਫਿਰ ਉਹਨਾਂ ਨੇ ਦੁਬਾਰਾ ਮੇਰੇ ਤੋਂ ਮਤਲਬ ਪੁੱਛਿਆ ਕਹਿੰਦੇ ਤੁਸੀਂ ਕਦੇ ਮਿਲੇ ਨੀ ਉਹਨਾਂ ਨੂੰ ਤੁਹਾਡੇ ਮਤਲਬ ਬ੍ਰਦਰ ਇਨ ਲੋ ਨੂੰ ਜਾਂ ਉਹਨਾਂ ਨੂੰ ਜਿਹੜੇ ਬਾਹਰ ਰਹਿੰਦੇ ਆ ਮੈਂ ਕਿਹਾ ਨਹੀਂ ਸਰ ਮੈਂ ਕਦੇ ਨੀ ਮਿਲੀ ਮੈਂ ਜਸਟ ਬਸ ਉਹ ਜਿੱਦਾਂ ਮੰਮੀ ਜੀ ਡੈਡੀ ਜੀ ਕਿਸੇ ਨਾਲ ਸੀ ਉਹਨਾਂ ਨੂੰ ਮਿਲੀ ਉਹ ਕਹਿੰਦੇ ਠੀਕ ਹੈ ਫਿਰ ਉਹਨਾਂ ਨੇ ਪੁੱਛਿਆ ਕਿ ਜਦੋਂ ਹੁਣ ਹਸਬੈਂਡ ਕਦੋਂ ਆਏ ਆ ਤੁਹਾਡੇ ਮੈਂ ਉਹ ਡੇਟ ਦੱਸੀ ਕਿ ਇਸ ਡੇਟ ਨੂੰ ਆਏ ਆ ਤੇ ਉਹਨਾਂ ਨੇ ਫਿਰ ਪੁੱਛਿਆ ਕਿ ਕਿੱਦਾਂ ਆਏ ਮਤਲਬ ਤੁਹਾਡੇ ਤੱਕ ਕਿੱਦਾਂ ਪਹੁੰਚੇ ਤੁਸੀਂ ਦੱਸੋ ਸਾਰਾ ਫਿਰ ਮੈਂ ਦੱਸਿਆ ਉਹਨਾਂ ਨੂੰ ਕਿ ਮੇਰੇ ਹਸਬੈਂਡ ਪਹਿਲਾਂ ਆਪਦੇ ਪਿੰਡ ਗਏ ਹਨਾ ਉੱਥੋਂ ਮਤਲਬ ਗੱਡੀ ਚੱਕੀ ਉਹਨਾਂ ਨੇ ਤੇ ਰਾਤ ਤੱਕ ਮੇਰੇ ਕੋਲ ਆਏ ਕਹਿੰਦੇ ਇਹ ਕਿਉਂ ਬਣਾਇਆ ਤੁਸੀਂ ਮਤਲਬ ਤੁਸੀਂ ਕਿਉਂ ਨੀ ਰਹਿੰਦੇ ਹੋ ਇਨ ਲੋਜ਼ ਦੀ ਫੈਮਿਲੀ ਚ ਹਨਾ ਤੇ ਮੈਂ ਕਿਹਾ ਸਰ ਮੈਂ ਤਾਂ ਮਤਲਬ ਆਪਦੇ ਮੰਮੀ ਘਰ ਕੋਲ ਰਹਿੰਦੀ ਹਾਂ ਕਿਉਂਕਿ ਮੇਰੇ ਜੋ ਸਾਰੀ ਫੈਮਿਲੀ ਆ ਉਹ ਸਾਰੇ ਬਾਹਰ ਹੀ ਹੈਗੇ ਮੰਮੀ ਡੈਡੀ ਜੀ ਸਾਰੇ ਸਭ ਤੇ ਮੈਂ ਹੁਣ ਇੱਥੇ ਰਹਿ ਰਹੀ ਹਾਂ ਤੇ ਉੱਥੇ ਮੇਰੇ ਚਾਚਾ ਜੀ ਰਹਿੰਦੇ ਆ ਬਸ ਪਿੰਡ ਚ ਤੇ ਉਹ ਕਹਿੰਦੇ ਠੀਕ ਹੈ ਫਿਰ ਮਤਲਬ ਹਸਬੈਂਡ ਤੁਹਾਡੇ ਕਿੱਦਾਂ ਪਹੁੰਚੇ ਕਿਸ ਕਿਸ ਤੇ ਆਏ ਮੈਂ ਕਿ ਮੈਂ ਉਹ ਗੱਡੀ ਤੇ ਆਈ ਸੀ ਉਹ ਕਹਿੰਦੇ ਕਾਰ ਦਾ ਕਲਰ ਕਿਹੜਾ ਸੀਗਾ ਹਾਂਜੀ ਸਰ ਉੱਥੇ ਮੇਰੇ ਚਾਚਾ ਸੋਹਰੇ ਰਹਿੰਦੇ ਆ ਉਹਨਾਂ ਨੂੰ ਮਿਲ ਕੇ ਦੋ ਘੰਟੇ ਉਹਨਾਂ ਨਾਲ ਥੋੜਾ ਰੈਸਟ ਕਰਕੇ ਤੇ ਫਿਰ ਉਦੋਂ ਚੱਲੇ ਸੀਗੇ ਕੁਛ ਸਮਾਨ ਵੀ ਚਾਹੀਦਾ ਸੀ ਲੈ ਕੇ ਫਿਰ ਮੇਰੇ ਕੋਲ ਪਹੁੰਚੇ ਸੀ ਹਨਾ ਤੇ ਕਹਿੰਦੇ ਫਿਰ ਤੁਸੀਂ ਹਸਬੈਂਡ ਆਏ ਤੇ ਖਾਣੇ ਚ ਕੀ ਬਣਾਇਆ ਤੇ ਮੈਂ ਕਿਹਾ ਸਰ ਇੱਕ ਤਾਂ ਉਹ ਵੈਸੇ ਥੋੜਾ ਲੇਟ ਹੋ ਚੁੱਕੇ ਸੀ ਹਨਾ ਤੇ ਮੈਂ ਜਿਹੜੀ ਸਬਜ਼ੀ ਬਣਾਈ ਜਿਹੜੀ ਡਿਸ਼ਿਸ ਬਣਾਈਆਂ ਸੀ ਜਾਂ ਬਾਹਰੋਂ ਮੰਗਵਾਈਆਂ ਸੋ ਮੈਂ ਦੱਸਿਆ ਉਹਨਾਂ ਨੂੰ ਕਹਿੰਦੇ ਠੀਕ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਪੁੱਛਿਆ ਫਿਰ ਤੁਹਾਡੇ ਲਈ ਕੀ ਗਿਫਟ ਲੈ ਕੇ ਆਏ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਇਹ ਲੈ ਕੇ ਆਏ ਤੇ ਉਹ ਫਿਰ ਕਹਿੰਦੇ ਇਸ ਤੋਂ ਪਹਿਲਾਂ ਤੁਹਾਨੂੰ ਕਿਹੜੇ ਕਿਹੜੇ ਗਿਫਟ ਭੇਜੇ ਉਹਨਾਂ ਨੇ ਮੈਂ ਉਹ ਵੀ ਦੱਸਿਆ ਤੇ ਕਹਿੰਦੇ ਤੁਸੀਂ ਕੀ ਭੇਜਿਆ ਮੈਂ ਉਹ ਵੀ ਦੱਸਿਆ ਮਤਲਬ ਸਾਰਾ ਐਕਸਪਲੇਨ ਕੀਤਾ ਕਿ ਜੋ ਗ੍ਰੀਟਿੰਗਸ ਵੀ ਭੇਜਦੀ ਰਹੀ ਹਾਂ ਮੈਂ ਹਨਾ ਉਹ ਗਿਫਟ ਵੀ ਜਿੱਦਾਂ ਬਰਥਡੇ ਤੇ ਤੇ ਫਿਰ ਕਹਿੰਦੇ ਤੁਹਾਡਾ ਬਰਥਡੇ ਕਦੋਂ ਸੀ ਮੈਂ ਤਾਂ ਮੈਂ ਉਹਨਾਂ ਨੂੰ ਦੱਸਤਾ ਕਿ ਹਾਂਜੀ ਮੈਂ ਹੁਣੇ ਰੀਸੈਂਟਲੀ ਬਰਥਡੇ ਗਿਆ ਤੇ ਹੁਣੇ ਮੈਨੂੰ ਉਹਨਾਂ ਨੇ ਗਿਫਟ ਕੀਤਾ ਹਨਾ ਤੇ ਮਾਰਚ ਚ ਉਹਨਾਂ ਦਾ ਬਰਥਡੇ ਸੀ ਮੈਂ ਉਹ ਵੀ ਦੱਸਤਾ ਤਾਂ ਕਿ ਉਹਦੇ ਚ ਉਹਨਾਂ ਨੂੰ ਮੈਂਸ਼ਨ ਹੋ ਜਾਏ ਕਿ ਇਸ ਡੇਟ ਨੂੰ ਹਸਬੈਂਡ ਦੀ ਡੇਟ ਇਹਨੂੰ ਪਤਾ ਹੈ ਡੇਟ ਆਫ ਬਰਥ ਕਿ ਮਤਲਬ ਹਾਂਜੀ ਤੇ ਫਿਰ ਉਹਨਾਂ ਨੂੰ ਥੋੜਾ ਠੀਕ ਲੱਗਿਆ ਮੈਂ ਕਿਹਾ ਸਰ ਹੁਣੇ ਮਾਰਚ ਚ ਉਹਨਾਂ ਦਾ ਬਰਥਡੇ ਹੈ 16 ਮਾਰਚ ਸੀਗਾ ਤੇ ਮੈਂ ਉਹਨਾਂ ਨੂੰ ਇਹ ਗਿਫਟ ਭੇਜਿਆ ਸੀ ਕਹਿੰਦੇ ਠੀਕ ਹੈ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਹਸਬੈਂਡ ਦਾ ਜਿੱਦਾਂ ਕੰਮ ਪੁੱਛਿਆ ਕਿ ਹਸਬੈਂਡ ਤੁਹਾਡੇ ਕੀ ਕਰਦੇ ਆ ਉੱਥੇ ਤੇ ਮੈਂ ਉਹਨਾਂ ਨੂੰ ਦੱਸਤਾ ਹਸਬੈਂਡ ਕੀ ਕਰਦੇ ਆ ਕਹਿੰਦੇ ਠੀਕ ਹੈ ਤੇ ਫਿਰ ਉਹਨਾਂ ਨੇ ਪੁੱਛਿਆ ਕਿ ਮੈਰਿਜ ਤੋਂ ਬਾਅਦ ਤੁਸੀਂ ਕਿੱਥੇ ਕਿੱਥੇ ਘੁੰਮਣਗੇ ਉਹਨਾਂ ਨੂੰ ਦੱਸਿਆ ਕਿ ਜੋ ਸਾਡੀ ਫੈਮਿਲੀ ਹੈ ਉਹ ਜਿੱਥੇ ਲੈ ਕੇ ਅਸੀਂ ਜਿਹਨਾਂ ਨੂੰ ਮੰਨਦੇ ਹਾਂ ਨਾ ਅਸੀਂ ਥੱਲੇ ਪਾਸੇ ਰਾਜਸਥਾਨ ਮੰਨੀ ਗਏ ਉੱਥੋਂ ਅਸੀਂ ਗੁਰਦੁਆਰਾ ਗਏ ਮਤਲਬ ਮੰਮੀ ਜੀ ਮੰਮੀ ਡੈਡੀ ਜੀ ਸਾਨੂੰ ਗੁਰਦੁਆਰੇ ਲੈ ਕੇ ਗਏ ਉੱਥੇ ਗੋਲਡਨ ਟੈਂਪਲ ਤੇ ਆਉਂਦੀਆਂ ਫਿਰ ਕਹਿੰਦੇ ਚਲੋ ਤੁਹਾਡੇ ਕੋਲ ਪਿਕਸ ਹੈਗੀਆਂ ਮੈਂ ਕਿਹਾ ਹਾਂਜੀ ਫਿਰ ਉਹ ਮੈਂ ਦਿਖਾਈਆਂ ਉਹ ਹੁਣ ਸੁਖਮਨ ਸਰ ਨੇ ਮੈਨੂੰ ਮਤਲਬ ਅੱਛੇ ਜੇ ਦੱਸਿਆ ਹੋਇਆ ਸੀ ਕਿ ਤੁਸੀਂ ਏਦਾਂ ਇੱਕ ਸ਼ੀਟ ਬਣਾ ਕੇ ਉਹਦੇ ਤੇ ਫੋਟੋਆਂ ਕਿਉਂਕਿ ਉੱਥੇ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਾਂ ਇੱਕ ਇਕੱਲੀ ਇਕੱਲੀ ਫੋਟੋ ਹਨਾ ਮਤਲਬ ਦਿਖਾਈ ਨਾ ਹੀ ਉਹ ਵੇਖਦੇ ਹੈ ਬਿਲਕੁਲ ਨੀ ਵੇਖਦੇ ਨਾ ਤੁਸੀਂ ਮਤਲਬ ਦਿਖਾ ਦੋਗੇ ਨਾ ਉੱਥੇ ਜਲਦੀ ਤੋਂ ਜਲਦੀ ਫੋਟੋਸ ਦਿਖਾ ਦੋਗੇ ਜਾਂ ਐਕਸਪਲੇਨ ਕਰ ਦੋਗੇ ਉਹ ਤੁਹਾਡੇ ਲਈ ਹੀ ਬੈਟਰ ਹੁੰਦਾ ਤੇ ਉਹ ਬਹੁਤ ਅੱਛਾ ਲੱਗਿਆ ਮੈਨੂੰ ਕਿ ਸਰ ਨੇ ਕਿਹਾ ਸੀ ਕਿ ਤੁਸੀਂ ਸ਼ੀਟ ਲੈ ਜਿਓ ਤੇ ਉਹਦੇ ਵਿੱਚ ਫੋਟੋਆਂ ਫੋਟੋਜ਼ ਸਾਰੀਆਂ ਲੱਗੀਆਂ ਹੋਣ ਜਿੰਨੀਆਂ ਤੁਸੀਂ ਦਿਖਾ ਸਕੋ ਹਨਾ
ਤੇ ਫਿਰ ਮੈਂ ਉਹ ਦਿਖਾ ਦਿਆਂ ਔਰ ਫਿਰ ਮੈਂ ਐਕਸਪਲੇਨ ਵੀ ਨਾਲ ਦੀ ਨਾਲ ਫਟਾਫਟ ਕਰ ਦੇਗੀ ਕਿ ਸਰ ਇਹ ਐਥੀਐਸਸੀ ਹੈਗੀਆਂ ਰਿਐਸੀਆਂ ਉਹਨਾਂ ਨੂੰ ਕਾਫੀ ਅੱਛੀ ਚੀਜ਼ ਲੱਗੀ ਮਤਲਬ ਉਹਦੇ ਨਾਲ ਉਹਨਾਂ ਨੂੰ ਕਾਫੀ ਮੈਨੂੰ ਲੱਗਦਾ ਫਰਕ ਲੱਗਿਆ ਤੇ ਮੈਂ ਨਾ ਮਤਲਬ ਸਾਡੀ ਐਲਬਮ ਬਣੀ ਹੋਈ ਹੈ ਐਲਬਮ ਸਾਈਜ਼ ਦੀ ਮੈਂ ਸ਼ੀਟਸ ਬਣਾ ਲਿਆ ਸੀ ਉਹ 5-6 ਸ਼ੀਟਸ ਬਣਾ ਲਿਆ ਸੀ ਉਹਦੇ ਵਿੱਚ ਮੈਂ ਜਿਵੇਂ ਵੀਡੀਓ ਕਾਲਸ ਦੀ ਅਲੱਗ ਬਣਾ ਲਈ ਸੀ ਫੈਮਿਲੀ ਜੋ ਵਿਜ਼ਿਟ ਕੀਤੀ ਸੀ ਅਲੱਗ ਬਣਾ ਲਈ ਸੀ ਤੇ ਅਸੀਂ ਜਿਹੜੇ ਘੁੰਮਣ ਗਏ ਸੀ ਉਹ ਅਲੱਗ ਫਿਰ ਉਹ ਮੈਂ ਇੱਕ ਇੱਕ ਕਰਕੇ ਉਹਨਾਂ ਪਹਿਲਾਂ ਉਹ ਦਿਖਾ ਕਿ ਹਾਂਜੀ ਆਹ ਸਾਡੀ ਵੀਡੀਓ ਕਾਲਸ ਵੀ ਹੋਈਆਂ ਕਿਉਂਕਿ ਮੈਨੂੰ ਇਹ ਸੀਗਾ ਕਿ ਉਹ ਕਹਿਣ ਫੋਟੋਜ਼ ਦਾ ਤੇ ਮੈਂ ਫਟਾਫਟ ਦਿਖਾਵਾਂ ਉਹਨਾਂ ਨੂੰ ਤੇ ਉਹ ਦੇਖ ਕੇ ਬਹੁਤ ਉਹਨਾਂ ਨੂੰ ਅੱਛਾ ਲੱਗਿਆ ਕਿ ਹਾਂ ਕੁਛ ਕੰਮ ਕੀਤਾ ਹੈ ਜਾਂ ਇਹਨਾਂ ਦਾ ਹੈਗਾ ਰਿਲੇਸ਼ਨ ਹੈ ਨਾ ਜੀ ਹਾਂ ਵਧੀਆ ਉਹਨਾਂ ਨੇ ਮਤਲਬ ਮੈਰਿਜ ਦਾ ਮੈਰਿਜ ਦੀ ਫੋਟੋ ਵੀ ਮੈਂ ਫਿਰ ਉਹਨਾਂ ਨੇ ਕਿਹਾ ਚਲੋ ਦਿਖਾਓ ਸਾਨੂੰ ਐਲਬਮ ਖੋਲੀ ਸੀ ਮੈਂ फिर अगे अगे फिर मैं दिखाई फिर ने अच्छे से देखा फिर रिंग्स जो असी शो की हुई दोनों दया ਤੇ ਫਿਰ ਉਹਨਾਂ ਨੇ ਮਤਲਬ ਮੇਰੇ ਜਿਹਦਾ ਪਾਈਪ ਸੀ ਉਹਦੀ ਹੈ ਨਾ ਉਹਨਾਂ ਨੇ ਕਿਹਾ ਇਹ ਉਹੀ ਰਿੰਗ ਹੈ ਮੈਂ ਕਿਹਾ ਹਾਂਜੀ ਸਰ ਇਹ ਮੇਰੀ ਹੈ ਨਾ ਤੇ ਕਹਿੰਦੇ ਕਿੱਥੋਂ ਲਿੱਤੀ ਸੀ ਤੁਸੀਂ ਮੈਂ ਕਿਹਾ ਸਰ ਉਹੀ ਬਠਿੰਡੇ ਤੋਂ ਤੁਹਾਨੂੰ ਮੈਂ ਦੱਸਿਆ ਸੀ ਕਿ ਅਸੀਂ ਸ਼ੋਪਿੰਗ ਸਾਰੀ ਕਹਿੰਦੇ ਉੱਥੇ ਮਤਲਬ ਉੱਥੇ ਸਟੋਪ ਕਰਤਾ ਉਹਨਾਂ ਨੇ ਫਿਰ ਉੱਥੋਂ ਕੀ ਮਤਲਬ ਬਠਿੰਡੇ ਦੀ ਗੱਲ ਉਹਨਾਂ ਨੇ ਸ਼ੁਰੂ ਕਰ ਲਈ ਕਿ ਜਦੋਂ ਤੁਸੀਂ ਦੁਬਾਰਾ ਪੁੱਛਿਆ ਮੈਂ ਤੋਂ ਕਿ ਜਦੋਂ ਤੁਸੀਂ ਸ਼ੋਪਿੰਗ ਕਰਨ ਗਏ ਸੀ ਉਦੋਂ ਮਤਲਬ ਫੈਮਿਲੀ ਸਾਰੀ ਨਾਲ ਸੀ ਤੁਹਾਡੇ ਮੈਂ ਕਿਹਾ ਹਾਂਜੀ ਸਰ ਸਾਰੇ ਨਾਲ ਸੀਗੇ ਤੇ ਮਤਲਬ ਇਹਦੀਆਂ ਤੁਹਾਡੇ ਕੋਲ ਰਿਸਿਪਟ ਹੈਗੀਆਂ ਰਿੰਗਸ ਦੀਆਂ ਮੈਂ ਕਿਹਾ ਹਾਂਜੀ ਸਰ ਹੈਗੀਆਂ ਕਹਿੰਦੇ ਓਕੇ ਉਹ ਦੇਖ ਕੇ ਫਿਰ ਉਹਨਾਂ ਨੇ ਪੁੱਛਿਆ ਕਿ ਤੁਹਾਡੇ ਮਤਲਬ ਮੈਰਿਜ ਕਿਹੜੇ ਕਿਹੜੇ ਫੰਕਸ਼ਨ ਤੁਸੀਂ ਕੀਤੇ ਮੈਂ ਦੱਸਿਆ ਮੈਂ ਕਿਹਾ ਸਰ ਮਹਿੰਦੀ ਦਾ ਵੀ ਫੰਕਸ਼ਨ ਸੀਗਾ ਤੇ ਜਾਗੋ ਦਾ ਵੀ ਸੀਗਾ ਸਾਡੇ ਤੇ ਜਿਹੜਾ ਰਿਸੈਪਸ਼ਨ ਹੁੰਦਾ ਹੈ ਨਾ ਉਹ ਵੀ ਸੀਗਾ ਗੁਰਦੁਆਰੇ ਦੀ ਵੀ ਫਿਰ ਗੁਰਦੁਆਰੇ ਦੀ ਉਹਨਾਂ ਨੇ ਇੱਕ ਦੋ ਪਿਕਸ ਦੇਖੀਆਂ ਸਾਡੀਆਂ ਤੇ ਚਲੋ ਫਿਰ ਉੱਥੇ ਮੈਂ ਬੰਦ ਕਰਤੀ ਸੀ ਐਲਬਮ ਤੇ ਚਲੋ ਠੀਕ ਕਰਨਾ ਸੀ ਤੇ ਫਿਰ ਉਸ ਤੋਂ ਬਾਅਦ ਸਰ ਮੈਨੂੰ ਪੁੱਛਿਆ ਕਿ ਹੁਣ ਤੁਸੀਂ ਮਤਲਬ ਹੁਣ ਕਿੱਥੇ ਘੁੰਮਣ ਜਾਓਗੇ ਹੁਣ ਹਸਬੈਂਡ ਤੁਹਾਡੇ ਆਏ ਆ ਹੁਣ ਤੁਸੀਂ ਕਿੱਥੇ ਘੁੰਮਣ ਜਾਣਾ ਤੇ ਉੱਥੇ ਮੈਂ ਕਹਿਤਾ ਸੀ ਮੈਂ ਕਿਹਾ ਸਰ ਹਜੇ ਅਸੀਂ ਕੁਛ ਜ਼ਿਆਦਾ ਪਲਾਨ ਕੀਤਾ ਨਹੀਂ ਹੈ ਕਿਉਂਕਿ ਹੁਣੇ ਹਸਬੈਂਡ ਆਏ ਹੈ ਮੇਰੇ 3-4 ਦਿਨ ਹੀ ਹੋਏ ਆ ਤੇ ਹੁਣ ਸਰ ਇਸ ਤੋਂ ਬਾਅਦ ਹੁਣ ਅਸੀਂ ਕੁਛ ਕਰਦੇ ਹਾਂ ਗਰਮੀ ਬਹੁਤ ਹੈ ਤੇ ਕੁਛ ਠੰਡੀ ਜਗ੍ਹਾ ਤੇ ਸੋਚਦੇ ਹਾਂ ਮਤਲਬ ਹੱਸ ਕੇ ਮੈਂ ਕਿਹਾ ਤੇ ਉਹਨਾਂ ਨੇ ਵੀ ਮਤਲਬ ਇੰਟਰਪ੍ਰੇਟਰ ਵੀ ਕੋਲੇ ਸੀ ਤੇ ਉਹ ਵੀ ਮਤਲਬ ਸਮਾਈਲ ਹੱਸ ਰਹੇ ਸੀ ਮੈਂ ਕਿਹਾ ਹੁਣ ਸਰ ਕੁਛ ਠੰਡੀ ਜਗ੍ਹਾ ਤੇ ਸੋਚਦੇ ਹਾਂ ਜਾਣ ਦਾ ਕਹਿੰਦੇ ਠੀਕ ਹੈ ਠੀਕ ਹੈ ਤੇ ਉਸ ਮਤਲਬ ਇੰਨੇ ਕੁਐਸਚਨ ਪੁੱਛਣ ਤੋਂ ਬਾਅਦ ਉਹ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਹਾਂ ਕਿ ਮਤਲਬ ਆਫੀਸਰ ਸੈਟੀਸਫਾਈਡ ਹੈ ਇਹ ਪੂਰੇ ਸਹੀ ਉਸ ਤੋਂ ਬਾਅਦ ਹਸਬੈਂਡ ਉਹਨਾਂ ਨੇ ਪੁੱਛਿਆ ਕਿ ਹੁਣ ਹਸਬੈਂਡ ਤੁਹਾਡੇ ਜਾਣਾ ਕਦੋਂ ਹੈ ਵਾਪਸ ਮੈਂ ਕਿਹਾ ਸਰ 15 ਜੂਨ ਵੀ ਉਹਨਾਂ ਨੂੰ ਲੱਗਿਆ ਕਿ ਚਲੋ ਠੀਕ ਹੈ ਮਤਲਬ ਪਤਾ ਹੈ ਇਹਨਾਂ ਨੂੰ ਕਦੋਂ ਆਏ ਹੈ ਕਦੋਂ ਜਾਣਾ ਹੈ ਹਨਾ ਕਿਉਂਕਿ ਪਤਾ ਹੋਣਾ ਚਾਹੀਦਾ ਹੈ ਕਿ ਜੋ ਤੁਹਾਡਾ ਗੱਲਬਾਤ ਪਲੈਨਿੰਗ ਹੁੰਦੀ ਹੈ ਹਨਾ ਸਾਰਾ ਬਾਤ ਕਰਦੇ ਤੇ ਆਪਾਂ ਪਤਾ ਹੀ ਨਹੀਂ ਤੇ ਫਿਰ ਉਹਨਾਂ ਨੇ ਪੁੱਛਿਆ ਕਿ ਪੁੱਛਿਆ ਸੀ ਜਿੰਨੀ ਹੋਰ ਉਹਨਾਂ ਨੇ ਫਿਰ ਉਹਨਾਂ ਨੇ ਪੁੱਛਿਆ ਮੈਨੂੰ ਕਿ ਤੁਸੀਂ ਮਤਲਬ ਮੈਨੂੰ ਉੱਥੇ ਬਸ ਸਟੋਪ ਕਰਤਾ ਫਿਰ ਮੇਰੇ ਹਸਬੈਂਡ ਨੂੰ ਅੰਦਰ ਬੁਲਾਇਆ ਮੈਂ ਉੱਥੇ ਬੈਠੀ ਸੀ ਸੇਮ ਉਹੀ ਕੁਐਸਚਨ 5-6 ਜੋ ਹਸਬੈਂਡ ਕੀਤਾ ਮੇਰੇ ਕੋਲੇ ਪਹੁੰਚੇ ਕਿ ਡੇਟਸ ਤਾਂ ਦੇਖੋ ਹਸਬੈਂਡ ਵਾਈਫ ਦੋਨਾਂ ਨੂੰ ਯਾਦ ਹੀ ਹੁੰਦੀ ਹੈ ਨਾ ਜੀ ਤੇ ਉਹ ਤਾਂ ਚਲੋ ਹਸਬੈਂਡ ਪਹੁੰਚੇ ਉਹ ਮੇਨ ਹੁੰਦੇ ਕਿ ਤੁਸੀਂ ਕਿੱਦਾਂ ਮਿਲੇ ਤੁਹਾਡਾ ਕੰਟੈਕਟ ਕਿਵੇਂ ਹੋਇਆ ਤੇ ਹਸਬੈਂਡ ਤੁਹਾਡੇ ਕਿੱਦਾਂ ਪਹੁੰਚੇ ਤੁਹਾਡੇ ਕੋਲੇ ਰਾਤ ਪਹੁੰਚੇ ਕਿੰਨੇ ਵਜੇ ਪਹੁੰਚੇ ਉਹਨਾਂ ਨੇ ਪ੍ਰੈਸ਼ਰ ਦੇ ਕੇ ਪੁੱਛਿਆ ਹਸਬੈਂਡ ਨੂੰ ਕਿ ਕਿੰਨੇ ਵਜੇ ਤੁਸੀਂ ਟਾਈਮ ਦੱਸੋ ਮੈਨੂੰ ਕਿੰਨੇ ਵਜੇ ਜਿਵੇਂ ਮੈਂ ਕਿਹਾ ਸੀ ਹਨਾ 11 ਵਜੇ ਤੇ ਹਸਬੈਂਡ ਨੇ ਵੀ ਸੇਮ ਕਿਹਾ ਕਿ ਹਾਂ ਮੈਂ 11 ਵਜੇ ਫਿਰ ਉਹਨਾਂ ਨੂੰ ਪੂਰੀ ਅੱਛੇ ਜੇ ਮਤਲਬ ਹੋ ਗਈ ਸੀ ਤਸੱਲੀ ਹਾਂ ਠੀਕ ਹੈ ਤੇ ਫਿਰ ਉਹਨਾਂ ਨੇ ਪੁੱਛਿਆ ਮੈਨੂੰ ਕਿ ਹਸਬੈਂਡ ਨੂੰ ਪੁੱਛਿਆ ਕਿ ਅੱਛਾ ਸੀ ਤੁਹਾਨੂੰ ਖਾਣੇ ਚ ਕੀ ਬਣਾਇਆ ਅੱਛਾ ਉਹ ਚੀਜ਼ ਸਬਜ਼ੀ ਬਣਾਈ ਉਹ ਚੀਜ਼ ਵੈਰੀਫਾਈ ਕਰ ਲਓ ਹਾਂ ਉਹ ਹੀ ਪੁੱਛੀ ਤੇ ਸਵੀਟਸ ਪੁੱਛਿਆ ਕਿ ਮਤਲਬ ਨਾ ਤੇ ਹਸਬੈਂਡ ਨੇ ਦੱਸਤਾ ਉਹ ਵੀ ਸੇਮ ਦੱਸਿਆ ਹਸਬੈਂਡ ਨੇ ਤੇ ਹਾਂਜੀ ਇਹ ਦੋਨੋਂ ਤਿੰਨੋਂ ਚੀਜ਼ਾਂ ਪੁੱਛੀਆਂ ਤੇ ਬਾਕੀ ਇਹ ਪੁੱਛਿਆ ਕਿ ਤੁਹਾਡਾ ਮਤਲਬ ਫਰਸਟ ਮੀਟਿੰਗ ਕਿੱਦਾਂ ਹੋਈ ਸੀ
ਤੇ ਅੱਛਾ ਉਹਨਾਂ ਨੇ ਇਹ ਵੀ ਪੁੱਛਿਆ ਕਿ ਬਠਿੰਡੇ ਮਤਲਬ ਤੁਸੀਂ ਸ਼ੋਪਿੰਗ ਕਿੱਥੋਂ ਕੀਤੀ ਹਸਬੈਂਡ ਨੇ ਪੁੱਛਿਆ ਤੇ ਇਹਨਾਂ ਨੇ ਕਿਹਾ ਬਠਿੰਡੇ ਫਿਰ ਇਹਨਾਂ ਨੇ ਪੁੱਛਿਆ ਕਿ ਕੌਣ ਕੌਣ ਸੀ ਤੁਹਾਡੇ ਨਾਲ ਫਿਰ ਹਸਬੈਂਡ ਨੇ ਕਿਹਾ ਹਾਂਜੀ ਇਹਨਾਂ ਦੀ ਫੈਮਿਲੀ ਸੀਗੀ ਮਤਲਬ ਦੁਬਾਰਾ ਰਿਪੀਟ ਕਰਕੇ ਪੁੱਛਿਆ ਇਹਨਾਂ ਨੇ ਕੌਣ ਸੀ ਯਾਦ ਕਰੋ ਤੁਸੀਂ ਕੌਣ ਕੌਣ ਸੀ ਨਾਲ ਹਨਾ ਤੇ ਫਿਰ ਹਸਬੈਂਡ ਨੇ ਦੱਸਿਆ ਕਿ ਹਾਂਜੀ ਫੈਮਿਲੀ ਸੀ ਸਾਰਾ ਇਹਨਾਂ ਨੇ ਸੇਮ ਕੁਐਸਚਨ ਤੇ ਫਿਰ ਹੁਣ ਫਿਰ ਪੁੱਛਿਆ ਤੁਸੀਂ ਹੁਣ ਘੁੰਮਣ ਕਿੱਥੇ ਜਾਣਾ ਤੇ ਹਸਬੈਂਡ ਨੇ ਦੱਸਤਾ ਕਿ ਹਜੇ ਕੁਛ ਮਤਲਬ ਨਹੀਂ ਹੈ ਪਲਾਨ ਪਰ ਅਸੀਂ ਜਾਣਾ ਹੈ ਕੁਛ ਦੇਖਿਆ ਅਸੀਂ ਸੋਚਿਆ ਵੀ ਤੇ ਉਹ ਕਹਿੰਦੇ ਚਲੋ ਠੀਕ ਹੈ ਇਸ ਚੀਜ਼ਾਂ ਨਾਲ ਉਹਨਾਂ ਨੂੰ ਕਾਫੀ ਹੀਟ ਹੋ ਲੱਗਿਆ ਕਿ ਸਹੀ ਆਨਸਰ ਠੀਕ ਹੈ ਤੇ ਇਹ ਮੇਨ ਚੀਜ਼ਾਂ ਪੁੱਛੀਆਂ ਸੀ ਹਾਂਜੀ ਸਰ ਸਾਹਮਣੇ ਤੁਸੀਂ ਤੁਸੀਂ ਇੱਕ ਫਾਰਮੂਲਾ ਦੇਖ ਲਿਆ ਹੋਣਾ ਕਿ ਬਈ ਜਿੱਥੇ ਅਗਰ ਹਸਬੈਂਡ ਵਾਈਫ ਦੇ ਬਿਆਨ ਅਗਰ ਮਿਲਦੇ ਹੈ ਕੰਸਿਸਟੈਂਟ ਹੈ ਇੱਕ ਦੂਜੇ ਨਾਲ ਮੇਲ ਖਾ ਰਹੇ ਹੈ ਉੱਥੇ ਵੀਜ਼ਾ ਆਫੀਸਰ ਨੂੰ ਸੈਟੀਸਫਾਈ ਹੋਣਾ ਹੀ ਹੁੰਦਾ ਹੈ ਐਕਚੁਅਲੀ ਹਾਂਜੀ ਬਿਲਕੁਲ ਸਿਰਫ ਉਹੀ ਪੁਆਇੰਟ ਹੈ ਮਤਲਬ ਲਾਸਟ ਤੇ ਮੈਂ ਤਾਂ ਜੋ ਦੱਸਣਾ ਸੀ ਦੱਸਤਾ ਉਹਨਾਂ ਨੇ ਮੰਨ ਵੀ ਲਿਆ ਪਰ ਜੋ ਸ਼ੋਰ ਕਰਨਾ ਸੀ ਨਾ ਉਹਨਾਂ ਨੇ ਕਿ ਵਾਸਤਵ ਚ ਪਰ ਮੈਨੂੰ ਇਹੀ ਸੀਗਾ ਬਸ ਇਹਨਾਂ ਦੇ ਜੋ ਆਨਸਰ ਹੈ ਨਾ ਉਹ ਬਸ ਸੇਮ ਹੀ ਹੋਣ ਕਿੱਥੇ ਵੀ ਅਗਰ ਇੱਕ ਦੋ ਮਤਲਬ ਉਹ ਫਿਰ ਤੁਹਾਨੂੰ ਡਾਊਟ ਮਤਲਬ ਆਫੀਸਰ ਨੂੰ ਕ੍ਰੀਏਟ ਕਰਦਾ ਹੈ ਕਿ ਨਹੀਂ ਸਮਥਿੰਗ ਰੋਂਗ ਮਤਲਬ ਕੁਛ ਨਾ ਕੁਛ ਹੈ ਹਾਈਡ ਕਰ ਰਹੇ ਹੈ ਨਾ ਤੇ ਉਹ ਜਦੋਂ ਸੇਮ ਹੁੰਦੇ ਆ ਤੇ ਉਹ ਜਿਵੇਂ ਜਿਵੇਂ ਹਸਬੈਂਡ ਮੇਰੇ ਆਨਸਰ ਦੇ ਰਹੇ ਸੀ ਤੇ ਉਹਨਾਂ ਦੇ ਫੇਸ ਤੋਂ ਲੱਗ ਰਿਹਾ ਸੀ ਕਿ ਸਹੀ ਹੈ ਇਦਾਂ ਪਤਾ ਲੱਗ ਜਾਂਦਾ ਹੈ ਦਾਲ ਮੱਖਣੀ ਖਾ ਕੇ ਆਇਆ ਫਿਰ ਕੀ ਬਣਨਾ ਸੀ ਇੰਟਰਵਿਊ ਦਾ ਫਾਇਦਾ ਹੋਇਆ ਤੁਹਾਨੂੰ ਕੁਛ ਕਿ ਨਹੀਂ ਜੀ ਸਰ ਬਹੁਤ ਬਿਲਕੁਲ ਬਹੁਤ ਫਾਇਦਾ ਹੋਇਆ ਕਿਉਂਕਿ ਨਾ ਆਪਾਂ ਨੂੰ ਪਤਾ ਸਭ ਕੁਛ ਹੁੰਦਾ ਕਿ ਹਾਂ ਇਹ ਸਾਰੀ ਚੀਜ਼ਾਂ ਹੈਗੀ ਡੇਟ ਸਭ ਨੂੰ ਯਾਦ ਹੁੰਦੀ ਹੈ ਸਾਰੀ ਚੀਜ਼ਾਂ ਪਰ ਗੱਲ ਹੁੰਦੀ ਹੈ ਕਿ ਉਹ ਤੁਸੀਂ ਐਕਸਪਲੇਨ ਕਿੱਦਾਂ ਕਰਨਾ ਕਿਉਂਕਿ ਸੁਖਮਨ ਸਰ ਨੇ ਮੈਨੂੰ ਕਈ ਚੀਜ਼ਾਂ ਜੀ ਟ੍ਰਿਕਸ ਦੱਸੀਆਂ ਸੀ ਕਿ ਜੋ ਤੁਸੀਂ ਉਹ ਆਨਸਰ ਖਤਮ ਕਰ ਰਹੇ ਹੋ ਨਾ ਉਹ ਤੁਸੀਂ ਉਹ ਸੋਚ ਕੇ ਕਰੋ ਕਿ ਕਿਉਂਕਿ ਆਫੀਸਰ ਤੁਹਾਨੂੰ ਉਤੋਂ ਵੀ ਕੁਐਸਚਨ ਪੁੱਟ ਕਰਤਾ ਕਿ ਤੁਹਾਡਾ ਆਨਸਰ ਜਿਹੜਾ ਖਤਮ ਹੋਣਾ ਹੈ ਨਾ ਤੁਸੀਂ ਉਸ ਤਰੀਕੇ ਨਾਲ ਜਾਂ ਐਡ ਕਰ ਦੋ ਥੋੜੀ ਬਹੁਤ ਚੀਜ਼ ਉਹਦੇ ਚ ਤਾਂ ਕਿ ਆਫੀਸਰ ਦਾ ਧਿਆਨ ਉੱਥੇ ਚ ਹੋ ਜਾਏ ਜੋ ਤੁਸੀਂ ਖਤਮ ਕਰਨਾ ਆਨਸਰ ਮਤਲਬ ਕੁਐਸਚਨ ਤੁਹਾਡਾ ਉੱਥੋਂ ਵੀ ਸ਼ੁਰੂ ਹੋਣਾ ਤੇ ਤੁਸੀਂ ਇਹ ਚੀਜ਼ਾਂ ਕੁਛ ਇਹੋ ਜਿਹੇ ਟ੍ਰਿਕ ਸੀਗੇ ਬਾਕੀ ਸਰ ਜੋ ਫੋਟੋਜ ਦਾ ਦੱਸਿਆ ਸਰ ਨੇ ਸੱਚੀ ਵਾਸਤਵ ਚ ਮੈਨੂੰ ਲੱਗਿਆ ਕਿ ਉਹਨਾਂ ਨੇ ਦੇਖ ਕੇ ਨਾ ਫੋਟੋ ਕਿਹਾ ਕਿ ਹਾਂ ਮਤਲਬ ਇਹ ਇੰਨੇ ਅਲੱਗ ਤੋਂ ਬਣਾਇਆ ਤੇ ਅਲੱਗ ਤੋਂ ਇੰਨੇ ਇਹ ਕੁੜੀ ਪ੍ਰੂਫ ਕਰਨ ਆਈ ਆ ਆਪਦਾ ਹਨਾ ਰਿਲੇਸ਼ਨ ਤੇ ਉਹ ਕਾਫੀ ਪ੍ਰਭਾਵ ਪੈਂਦਾ ਹੈ ਸਰ ਆਫੀਸਰ ਤੇ ਉਸ ਚੀਜ਼ ਦਾ ਤੇ ਸਰ ਨੇ ਜਦੋਂ ਵੀ ਅਸੀਂ ਫੋਨ ਕੀਤਾ ਸੁਖਮਨ ਸਰ ਨੇ ਜੋ ਵੀ ਹੁਣ ਕਿਉਂਕਿ ਜਦੋਂ ਇੰਟਰਵਿਊ ਹੁੰਦਾ ਸਭ ਨੂੰ ਡਰ ਹੁੰਦਾ ਹੈ ਨਾ ਕੋਈ ਕੁਐਸਚਨ ਆਉਂਦੇ ਰਾਤ ਨੂੰ ਸੁੱਤੇ ਪਏ ਆ ਜਾਂਦੇ ਹੈ ਮਤਲਬ ਆਉਂਦੇ ਹੀ ਰਹਿੰਦੇ ਹੈ
वसूल हो कुछ जाओगे टोरंटो जाओगे पीआर बनोगे फिर 3 साल बाद सिटीजन बनोगे तुसी याद रखोगे कि भी केड़े इंटरव्यू तैयारी करके ऐसी कनाडा पहुंचे हुए बस इतना ही है साडा गोल कोई थे थैंक यू वेरी मच गुड लक फॉर यू टू यू एंड योर हस्बैंड एंड योर फैमिली ते आस करते हैं किसी दिन टोरंटो ताडे रूबरू दर्शन होंगे जी बिल्कुल बस मैं तो जो भी सुन रही है ना तो सबनों यही कहूंगी कि जिन्हों थोड़ा जा डाउट रहता है ना क्योंकि चांस होंगे थोड़े को ना लाइफ का तो जरूर मतलब थोड़ा प्रैक्टिस करनी चाहिए इन्ना वह नहीं गा ईजी नहीं जिन्ना आप सोचते हैं कि हाँ जी डेट्स ही है या फोटोज है साढ़े को पर एक आप एक्सप्लेन किता करना है शो किता करना है हरेक चीज जरूरी है ये जरूरी है कि तुम इंटरव्यू पहला आप ही तैयारी करो सिमरन जेड़े वीजा इंटरव्यू कोचिंग लेके वीजा इंटरव्यू देकर आए तुसी आप सुन लिया उनकी फीडबैक इस वक्त एटलीस्ट 100 to 150 क्लाइंट्स जेड़े इंटरव्यू कोचिंग लेकर या कंसल्टेशन तो गाइडेंस लेकर अज स्पाउस वीजा लेके कनेडा बैठे हुए हैं जे तुसी भी चाहते हो कि तुहाडा कोई कोचिंग तुहानू लोड है या स्पाउस वीजा इंटरव्यू आया हुआ है तो संपर्क कर सकते हो तो साढ़े को बना बनाया एक ट्रेनिंग मैकेनिज्म है एक प्रोसीजर है जिसे थ्रू तुसी अगर साढ़े ट्रेनिंग कोर्स तो लंघ के चले गए कोई वजह ही नहीं कि तुहानू वीजा ना मिले ठीक है जी थैंक यू वेरी मच एंड हैव अ गुड डे एंड बेस्ट विशेज फॉर योर फ्यूचर इंटरव्यू सत श्री अकाल